ਸਕਦੇ ਹੋ ਕਿ ਬੱਚੇ ਮੈਂਗੋ ਖਾ ਰਹੇ ਨੇ ਕਿੱਡੇ ਮਜ਼ੇ ਨਾਲ, ਨੂੰ ਵੀ ਪੈ ਸਕਦੀ ਹੈ। ਇੱਧਰ ਵੀ ਇੱਕ ਰਾਸਤਾ ਹੈ ਇਹਨਾਂ ਦੇ ਘਰ ਵੱਲੋਂ, ਇੱਕ ਐਸਾ ਮੈਂਗੋ ਲੈ ਰਹੇ ਜੀ। ਗਾਈਸ ਪੰਜਾਬੀ 'ਚ ਵੀ ਲੋਕ ਕਰਨਾ ਸੀ ਲੇਕਿਨ ਮੈਂ ਵਿੱਚ ਉਰਦੂ ਬੋਲ ਗਿਆ ਵਾਂ। ਐਵਰੀਵਨ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਨਾ ਵਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸੀਨ ਕੁਛ ਆਇਆ ਕਿ ਅੱਜ ਦਾ ਵਲੋਗ ਸਾਰਾ ਕਰਾਂਗੇ ਪੰਜਾਬੀ ਦੇ ਵਿੱਚ, ਠੀਕ ਹੈ? ਤੁਹਾਡਾ ਭਰਾ ਜੀ ਹੁਣ ਉੱਠਿਆ ਵੀ ਅਤੇ ਹੁਣ ਨਹਾ ਧੋ ਕੇ ਫਰੈਸ਼ ਹੋ ਕੇ ਤੁਹਾਨੂੰ ਮਿਲਦੇ ਹਾਂ। ਫਾਈਨਲੀ ਗਾਈਸ, ਤੁਹਾਡਾ ਭਰਾ ਅੱਜ ਨਹਾ ਲੱਗਾ, ਤਕਰੀਬਨ 3-4 ਸਾਲਾਂ ਬਾਅਦ ਅੱਜ ਨਹਾ ਲੱਗਾ ਤੁਹਾਡਾ ਭਰਾ। ਵੇਖ ਸਕਦੇ ਹੋ ਮੇਰੀ ਸ਼ਕਲ ਕੰਜ ਦੀ ਹੋਈ ਹੈ ਅਤੇ ਅੱਜ ਨਹਾਉਂਦੇ ਹਾਂ ਅਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਕਿਸ ਤਰ੍ਹਾਂ ਦੀ ਲੁੱਕ ਆਉਂਦੀ ਹੈ ਅੱਜ ਮੇਰੀ। ਫਾਈਨਲੀ ਗਾਈਸ, ਸਾਡੇ ਭਰਾ ਨੇ ਅੱਜ ਨਹਾ ਲਿਆ ਹੈ। ਤੁਹਾਨੂੰ ਦੱਸਿਆ ਵੀ ਸੀ ਕਿ 3-4 ਸਾਲਾਂ ਬਾਅਦ ਅੱਜ ਮੈਂ ਨਹਾਤਾ ਵਾਂ ਅਤੇ ਨਹਾ ਲਿਆ ਅਤੇ ਅੱਜ ਚਲੋ ਵਾਲਾਂ ਨੂੰ ਸੈੱਟ ਸੁੱਟ ਕਰਨੇ ਆ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਹ ਰਿਹਾ ਕੰਘਾ ਅਤੇ ਇਹ ਰਹੇ ਮੇਰੇ ਵਾਲ ਅਤੇ ਵਾਲਾਂ ਨੂੰ ਕਰਨੇ ਆ ਸੈੱਟ, ਕਿਉਂਕਿ ਵਾਲ ਬਹੁਤ ਵੱਡੇ ਹੋ ਗਏ ਨੇ ਅਤੇ ਹੁਣ ਵਾਲ ਵੀ ਕਟਵਾਉਂਦੇ ਹਾਂ। ਅੱਜ ਜਾਂ ਕੱਲ੍ਹ ਜਾਵਾਂਗੇ ਸਲੋਨ 'ਤੇ ਅਤੇ ਵਾਲ ਕਟਵਾ ਕੇ ਆਉਂਦੇ ਹਾਂ। ਵਾਲ ਬਹੁਤ ਵੱਡੇ ਹੋ ਗਏ ਨੇ, ਦਿਲ ਨਹੀਂ ਕਰਦਾ ਕਟਵਾਉਣ ਨੂੰ, ਲੇਕਿਨ ਕੀ ਕਰਾਂ, ਘਰ ਦੇ ਇੰਨੀ ਕੁ ਕੁੱਤੀ ਨਵਾਉਂਦੇ ਨੇ, ਇੰਨੀ ਕੁ ਕੁੱਤੀ ਨਵਾਉਂਦੇ ਨੇ ਅਤੇ ਦਿਲ ਕਰਦਾ ਹੁਣ ਮੈਂ ਕਟਵਾ ਹੀ ਲਾਂ ਅਤੇ ਕੱਲ੍ਹ ਜਾਵਾਂਗੇ ਅਸੀਂ ਸਲੋਨ '�ਤੇ ਵਾਲ ਕਟਵਾਉਣ। ਜੀ ਗਾਇਜ਼, ਅਭੀ ਥੋੜ੍ਹੀ ਦੇਰ ਪਹਿਲੇ ਮੈਨੇ ਕੱਪੜੇ ਚੇਂਜ ਕੀਏ ਥੇ ਤੋ ਅਭੀ ਮੈਨੇ ਦੁਬਾਰਾ ਸੇ ਕੱਪੜੇ ਚੇਂਜ ਕਰ ਲੀ, ਕਿਉਂਕਿ ਮੁਝੇ ਯੇ ਦੇਖ ਸਕਤੇ ਹੈਂ ਮੈਨੇ ਕੱਪੜੇ ਚੇਂਜ ਕੀਏ ਹੈਂ, ਕਿਉਂਕਿ ਅਭੀ ਐਮਰਜੈਂਸੀ ਮੁਝੇ ਹੋ ਗਈ ਹੈ ਤੋ ਇਸ ਵਜ੍ਹਾ ਸੇ ਮੈਂ ਜਾ ਰਹਾ ਹੂੰ ਸ਼ਹਿਰ ਵੰਡੋ। ਤੋ ਯੇ ਦੇਖ ਸਕਤੇ ਹੈਂ ਮੇਰੀ ਬਾਈਕ ਰੈਡੀ ਹੈ, ਅਭੀ ਮੈਂ ਨਿਕਲਨੇ ਲਗਾ ਤੋ ਜਾਤੇ ਹੈਂ ਔਰ ਆਪਕੋ ਰਾਸਤੇ ਮੇਂ ਦਿਖਾਤੇ ਹੈਂ ਫਿਰ। ਗਾਇਜ਼, ਪੰਜਾਬੀ 'ਚ ਵੀ ਲੋਕ ਕਰਨਾ ਸੀ ਲੇਕਿਨ ਮੈਂ ਵਿੱਚ ਉਰਦੂ ਬੋਲ ਗਿਆ ਵਾਂ, ਇਹਦੇ ਲਈ ਮਾਜ਼ਰਤ। ਅੱਜ ਤੁਸੀਂ ਵੇਖ ਸਕਦੇ ਹੋ ਕਿ ਮੈਂ ਆਇਆ ਵਾਂ ਸਟਾਪ 'ਤੇ, ਬਾਈਕ ਗਿਆ ਪੈਟਰੋਲ ਪਵਾਉਣ, ਛੋਟਾ ਭਾਈ ਉਹ ਪੈਟਰੋਲ ਪੰਪ ਦੇ ਸਾਹਮਣੇ ਅਤੇ ਤੁਹਾਡਾ ਭਰਾ ਇੱਥੇ ਖਲੋਤਾ ਹੈ ਵੇਟ ਕਰ ਰਿਹਾ ਉਹਦਾ ਅਤੇ ਆਉਂਦਾ ਪੈਟਰੋਲ ਪਵਾ ਕੇ ਫਿਰ ਜਾਂਦੇ ਹਾਂ ਫਿਰ ਤੁਹਾਨੂੰ ਵਿਖਾਉਂਦੇ ਹਾਂ। ਦੇਖ ਸਕਦੇ ਹੋ ਕਿ ਕੱਲ੍ਹ ਰਾਤ ਇੰਨੀ ਤੇਜ਼ ਬਾਰਿਸ਼ ਹੋਈ, ਅੱਜ ਵੀ ਮੌਸਮ ਬਾਰਿਸ਼ ਵਾਲਾ ਹੀ ਹੋਇਆ, ਹਲਕੀ ਹਲਕੀ ਬਾਰਿਸ਼ ਪੈ ਰਹੀ ਲੇਕਿਨ ਨਜ਼ਰ ਨਹੀਂ ਆ ਰਹੀ ਕੈਮਰੇ 'ਚ ਅਤੇ ਇਹ ਵੇਖ ਸਕਦੇ ਹੋ ਇੰਨਾ ਪਾਣੀ ਹੋ ਗਿਆ ਬਾਰਿਸ਼ ਦੀ ਵਜ੍ਹਾ ਤੋਂ। ਤੁਹਾਡਾ ਭਰਾ ਅੱਜ ਉੱਥੇ ਪਹੁੰਚ ਗਿਆ ਜਿਸ ਜਗ੍ਹਾ 'ਤੇ ਮਾਣਾ ਸੀ, ਇਹ ਸ਼ਹਿਰ ਨਹੀਂ ਆਇਆ, ਮੇਨ ਸ਼ਹਿਰ ਬਹੁਤ ਦੂਰ ਇੱਥੋਂ ਥੋੜ੍ਹਾ ਜਿਹਾ ਅਤੇ ਪਿੰਡ 'ਚ ਆਉਣਾ ਸੀ ਲੇਕਿਨ ਮੇਰੇ ਘਰ ਦੇ ਮੈਨੂੰ ਧੋਖਾ ਦਿੱਤਾ ਅਤੇ ਮੈਂ ਤਾਂ ਨੌਜਵਾਨ ਆ ਗਿਆ। ਵੇਖ ਸਕਦੇ ਹੋ ਕਿ ਬੱਚੇ ਮੈਂਗੋ ਖਾ ਰਹੇ ਨੇ ਕਿੱਡੇ ਮਜ਼ੇ ਨਾਲ, ਦੇਖ ਸਕਦੇ ਹੋ ਕਿੱਡੇ ਹੈਰਾਨ ਹੋ ਰਹੇ ਨੇ। ਦੋਵਾਂ ਨੇ ਗੱਜੀਆਂ ਕਰਵਾਈਆਂ ਨੇ, ਬਹੁਤ ਕਿਊਟ ਬੱਚੇ ਨੇ ਦੋਵੇਂ, ਔਰ ਇਸ ਟਾਈਮ ਮੈਂਗੋ ਖਾ ਰਹੇ ਨੇ, ਪੰਜਾਬੀ 'ਚ ਵਲੌਗ ਕਰ ਰਹੇ ਹਾਂ ਅਤੇ ਅੰਬ ਖਾ ਰਹੇ ਨੇ ਜਿਹਨੂੰ ਆਉਂਦੇ ਹਾਂ ਪੰਜਾਬੀ 'ਚ। ਤੁਹਾਨੂੰ ਮੈਂ ਵਹਾਨਾ ਵਾ ਬਾਰਿਸ਼ ਤੋਂ ਬਾਅਦ ਕਿਸ ਤਰ੍ਹਾਂ ਦਾ ਮੌਸਮ ਹੋ ਗਿਆ। ਉਏ ਹੋਏ ਹੋਏ ਹੋਏ, ਵੇਖ ਸਕਦੇ ਹੋ ਕਿੰਨੀ ਗਰਮੀ ਹੋ ਗਈ, ਧੁੱਪ ਨਿਕਲੀ ਅਤੇ ਵੇਖ ਸਕਦੇ ਹੋ ਬਾਰਿਸ਼ ਨੇ ਕੀ ਹਾਲ ਕਰ ਦਿੱਤਾ, ਹਰ ਤਰਫ ਸਲਾਬਾ ਹੀ ਸਲਾਬਾ ਹੋ ਗਿਆ। ਵੇਖ ਸਕਦੇ ਹੋ ਸੜਕ ਦੇ ਉੱਤੇ ਵੀ ਗੋਡੇ ਗੋਡੇ ਪਾਣੀ ਹੋ ਗਿਆ, ਚਿੱਕੜ ਹੋ ਗਿਆ ਜਿਹਨੂੰ ਆਉਂਦੇ ਹਾਂ। ਇਹ ਵੇਖ ਸਕਦੇ ਹੋ ਕਿੰਨੀ ਧੁੱਪ ਹੈ, ਬੱਦਲ ਵੀ ਬਣੇ ਨੇ ਇਹ ਅਤੇ ਬਾਰਿਸ਼ ਤਾਂ ਕੋਈ ਪਤਾ ਨਹੀਂ ਰਾਤ ਨੂੰ ਵੀ ਪੈ ਸਕਦੀ ਹੈ। ਇੱਧਰ ਵੀ ਇੱਕ ਰਾਸਤਾ ਹੈ ਇਹਨਾਂ ਦੇ ਘਰ ਵੱਲੋਂ, ਇੱਕ ਇਸ ਸਾਈਡ 'ਤੇ ਵੀ, ਇੱਕ ਇਸ ਸਾਈਡ 'ਤੇ ਵੀ, 2-3 ਰਾਸਤੇ ਨੇ ਅਤੇ ਤੁਹਾਡਾ ਭਰਾ ਇਸ ਟਾਈਮ ਬਾਹਰ ਨਿਕਲ ਕੇ ਵੀਡੀਓ ਸ਼ੂਟ ਕਰ ਰਿਹਾ, ਠੀਕ ਹੈ? ਅਤੇ ਹੁਣ ਥੋੜ੍ਹੀ ਦੇਰ ਤੱਕ ਅਸੀਂ ਆਪਣੇ ਵਾਪਸੀ ਘਰ ਨਿਕਲਾਂਗੇ ਅਤੇ ਤੁਸੀਂ ਵੇਖ ਸਕਦੇ ਹੋ ਕਿੱਡਾ ਖੂਬਸੂਰਤ ਵਿਊ ਆ ਰਿਹਾ। ਬਾਰਿਸ਼ ਤੋਂ ਬਾਅਦ ਧੁੱਪ ਨਿਕਲੀ ਅਤੇ ਕੁਛ ਇਸ ਤਰ੍ਹਾਂ ਦਾ ਸੀਨ ਨਜ਼ਰ ਆ ਰਿਹਾ, ਬਹੁਤ ਹੈਵੀ ਲੱਗ ਰਿਹਾ, ਬਹੁਤ ਹੈਵੀ ਲੱਗ ਰਿਹਾ। ਅਤੇ ਇਸ ਟਾਈਮ ਤੁਹਾਡਾ ਭਰਾ ਦੁਬਾਰਾ ਐਂਟਰ ਹੋ ਰਿਹਾ ਅੰਦਰ ਇਹਨਾਂ ਦੇ ਘਰ,
ਇੱਥੇ ਹੈ ਵੇਖ ਸਕਦੇ ਹੋ ਘਰ ਕੁਛ ਇਸ ਤਰ੍ਹਾਂ ਦਾ ਇਹਨਾਂ ਦਾ। ਚਲੋ ਕੁੰਡੀ ਲਾਉਂਦੇ ਹਾਂ ਘਰ ਦੇ ਗਏ ਨੇ ਜ਼ਰਾ ਕੰਮ ਆਉਂਦੇ ਨੇ ਅਤੇ ਫਿਰ ਤੁਹਾਨੂੰ ਮਿਲਾਉਂਦੇ। ਫਾਈਨਲੀ ਗਾਇਜ਼ ਸਾਡਾ ਭਰਾ ਘਰ ਆ ਗਿਆ ਠੀਕ ਹੈ, ਆਪਣੇ ਕੱਪੜੇ ਕੁਪੜੇ ਚੇਂਜ ਕੀਤੇ ਨੇ ਅਤੇ ਅੱਜ ਤਾਂ ਵਲੋਗ ਇੱਥੇ ਹੀ ਐਂਡ ਕਰਨੇ ਆ ਔਰ ਕੱਲ੍ਹ ਮਿਲਣੇ ਤੁਹਾਨੂੰ ਇੱਕ ਹੋਰ ਨਵੇਂ ਵਲੋਗ 'ਚ। ਅਤੇ ਤੁਸੀਂ ਅੱਜ ਕਮੈਂਟਾਂ 'ਚ ਦੱਸਣਾ ਕਿ ਪੰਜਾਬੀ 'ਚ ਵਲੋਗ ਕੈਸਾ ਲੱਗਿਆ ਤੁਹਾਨੂੰ, ਅੱਗੋਂ ਪੰਜਾਬੀ 'ਚ ਵਲੋਗ ਬਣਾਈਆਂ ਕਰੀਏ ਜਾਂ ਉਰਦੂ 'ਚ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਤੁਹਾਨੂੰ ਮਿਲਣੇ ਕੱਲ੍ਹ ਇੱਕ ਹੋਰ ਬ੍ਰੈਂਡ ਨਿਊ ਵਲੋਗ ਦੇ ਨਾਲ।